ਕਿਸਾਨਾਂ ਦੇ ਖੇਤਾਂ ਚੋਂ ਜਾਂਦੇ ਨੇ, ਜਿਹਨੇ ਰੋਟੀ ਦਿੱਤੀ ਉਹ ਮੰਨੇ 50 ਸਾਲਾਂ ਮਗਰੋਂ ਆਉਂਦੇ ਠੱਗਵਾਨ ਸਬੰਨੇ ਸੜਕਾਂ ਤੇ ਰੁਲ ਗਏ ਸੀ। ਪਾਣੀ ਸਾਰੇ ਇੱਥੇ ਖਾਣ ਰੱਜ ਕੇ, ਜਿਹੜਾ ਇਹ ਗਾਉਂਦਾ ਉਹਦਾ ਕੋਈ ਨਹੀਂ ਸੋਚਦਾ। ਪਿਓ ਕਰਜੇ ਚ ਮਿੱਟੀ ਦਿਆਂ ਵਾਰਸਾਂ ਨੂੰ ਮਿੱਟੀ ਲਈ ਖਲਾਉਣਾ ਪੈਂਦਾ, ਸਮਝੋ ਕਿ ਪੂਰਨ ਜਾਂਦੀ ਅਜੇ ਪੈਂਦੀ ਆ ਫਿਰ ਤੱਕ ਚੈਂਪੀਅਨ। ਚੰਗਾ ਫਿਰ ਅਗਲੀ ਵਾਰੀ।